ਅੱਜ ਅਸੀਂ ਇੱਥੇ ਵੈਨਕੂਵਰ ਵਿਖੇ ਸਮੁੰਦਰ ਦੇ ਕੰਢੇ ਤੇ ਪ੍ਰੋਫੈਸਰ ਮੋਹਨ ਸਿੰਘ ਮੈਮੋਰੀਅਲ ਫਾਊਂਡੇਸ਼ਨ ਵੱਲੋਂ ਜੋ ਕਾਮਾਗਾਟਾ ਮਾਰੂ ਦੇ ਜੋ ਇੱਥੇ ਸ਼ਹੀਦ ਸਨ ਉਹਨਾਂ ਨੂੰ ਯਾਦ ਕਰਨ ਲਈ ਤੇ ਉਸ ਘਟਨਾ ਨੂੰ ਯਾਦ ਕਰਨ ਲਈ 107ਵੀਂ ਵਰ੍ਹੇਗੰਢ ਤੇ ਯਾਦ ਕੀਤਾ ਜਾ ਰਿਹਾ ਤੇ ਇੱਥੇ ਪ੍ਰੋਫੈਸਰ ਮੋਹਨ ਸਿੰਘ ਮੈਮੋਰੀਅਲ ਫਾਊਂਡੇਸ਼ਨ ਦੇ ਪ੍ਰਧਾਨ ਸਾਹਿਬ ਸਿੰਘ ਤੋਂ ਇਲਾਵਾ ਸਾਡੇ ਮੈਂਬਰ ਪਾਰਲੀਮੈਂਟ ਸੁਖ ਧਾਲੀਵਾਲ, MLA ਅਮਨਦੀਪ ਸਿੰਘ, ਜਗਰੂਪ ਸਿੰਘ ਬਰਾੜ, ਰਚਨਾ ਸਿੰਘ ਅਤੇ ਹੋਰ ਬਹੁਤ ਸਾਰੇ ਲੀਡਰਾਂ ਨੇ ਇਸ ਘਟਨਾ ਨੂੰ ਯਾਦ ਕਰਦਿਆਂ ਅੱਜ ਦਾ ਜੋ ਨਸਲਵਾਦ ਹੈ ਉਸ ਨੂੰ ਪਛਾੜਨ ਲਈ ਸਭ ਨੂੰ ਅਪੀਲ ਕੀਤੀ ਤੇ ਇਸ ਮੌਕੇ ਪ੍ਰੋਫੈਸਰ ਮੋਹਨ ਸਿੰਘ ਫਾਊਂਡੇਸ਼ਨ ਵੱਲੋਂ ਇਹ ਮੰਗ ਕੀਤੀ ਗਈ ਫੈਡਰਲ ਗੌਰਮੈਂਟ ਤੋਂ ਕਿ ਜੋ ਵਾਟਰਫਰੰਟ ਰੋਡ ਹੈ ਇਹਦਾ ਨਾਂ ਕਾਮਾਗਾਟਾ ਮਾਰੂ ਰੋਡ ਰੱਖਿਆ ਜਾਵੇ। ਇਸ ਤੋਂ ਇਲਾਵਾ ਜੋ ਇੱਥੇ ਪੋਰਟ ਆਫ ਵੈਨਕੂਵਰ ਹੈ ਉਹਦਾ ਨਾਂ ਵੀ ਕਾਮਾਗਾਟਾ ਮਾਰੂ ਦੇ ਨਾਂ 'ਤੇ ਰੱਖਿਆ ਜਾਵੇ ਅਤੇ BC ਸਰਕਾਰ ਤੋਂ ਇਹ ਮੰਗ ਕੀਤੀ ਗਈ ਕਿ BC ਦੇ ਸਕੂਲਾਂ ਅਤੇ ਕਾਲਜਾਂ ਵਿੱਚ ਕਾਮਾਗਾਟਾ ਮਾਰੂ ਬਾਰੇ ਵਿਸਥਾਰ ਵਿੱਚ ਸਿਲੇਬਸ ਵਿੱਚ ਉਹਨਾਂ ਨੂੰ ਐਡ ਕੀਤਾ ਜਾਵੇ ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ ਉਹਨੂੰ ਇਹ ਜੋ ਨਸਲਵਾਦ ਹੈ ਉਸ ਤੋਂ ਪੂਰੀ ਤਰ੍ਹਾਂ ਸੁਚੇਤ ਤੇ ਜਾਣੂ ਕਰਵਾਇਆ ਜਾ ਸਕੇ। ਅੱਜ 107 ਸਾਲ ਹੋ ਗਏ ਵੈਨਕੂਵਰ ਦੀ ਬਰਾਡ ਇਨਲੈਟ 'ਚ ਇੱਥੇ ਕਾਮਾਗਾਟਾ ਮਾਰੂ ਜਿਹੜਾ ਜਹਾਜ਼ ਸੀ ਸਾਡੇ ਬਜ਼ੁਰਗਾਂ ਨੇ ਇੱਥੇ ਉਹਨਾਂ ਨੂੰ ਖੜਾ ਕਰਨਾ ਪਿਆ ਸੀ ਔਰ 2 ਮਹੀਨੇ ਪੂਰੇ ਇੱਥੇ ਖੜੇ ਰਹਿਣ ਤੋਂ 23 ਜੁਲਾਈ ਨੂੰ ਉੱਥੋਂ ਮੁੜ ਗਿਆ ਸੀ ਔਰ ਇਹਦੇ ਲਈ ਪ੍ਰੋਫੈਸਰ ਮੋਹਨ ਸਿੰਘ ਮੈਮੋਰੀਅਲ ਫਾਊਂਡੇਸ਼ਨ ਦੀਆਂ ਲਗਾਤਾਰ ਜਿਹੜੀਆਂ 25-26 ਸਾਲ ਜਿਹੜੀਆਂ ਕੋਸ਼ਿਸ਼ਾਂ ਸੀ ਉਹਦੇ ਕਰਕੇ BC ਦੀ ਸਾਡੀ ਸੂਬੇ ਦੀ ਪ੍ਰੋਵਿੰਸ਼ੀਅਲ ਸਰਕਾਰ 2008 ਵਿੱਚ ਤੇ 2016 ਵਿੱਚ ਮਈ 18 ਨੂੰ ਪ੍ਰਧਾਨ ਮੰਤਰੀ ਟਰੂਡੋ ਜੀ ਉਹ ਮਾਫੀ ਮੰਗਿਆ ਸੀ ਕਿਉਂਕਿ ਪ੍ਰਧਾਨ ਮੰਤਰੀ ਹੋਰੀ 14 ਦੇ 15 ਦੇ ਮੇਲੇ 'ਚ ਵੀ ਆਏ ਗਦਰੀ ਬਾਬਿਆਂ ਦੇ ਉੱਥੇ ਉਹਨਾਂ ਨੇ ਕਮਿਟਮੈਂਟ ਕੀਤੀ ਸੀ ਕਿ ਜਦੋਂ ਮੈਂ ਰੂਲਿੰਗ ਸਾਡੀ ਲਿਬਰਲ ਪਾਰਟੀ ਰੂਲ ਕੀਤੀ ਤਾਂ ਉਦੋਂ ਅਸੀਂ ਹਰ ਹਾਲਤ 'ਚ ਮਾਫੀ ਮੰਗਾਂਗੇ। ਸੋ ਉਹਨਾਂ ਨੇ ਆਪਣੀ ਕਮਿਟਮੈਂਟ ਆ ਉਹ ਆਪਣੇ ਤਕਰੀਬਨ 90-100 ਦਿਨ ਦੇ ਵਿੱਚ ਪੂਰੀ ਕਰਤੀ ਸੀ। ਉਹਨਾਂ ਦਾ ਮੈਂ ਧੰਨਵਾਦ ਕਰਦਾ ਔਰ ਅੱਜ ਦੇ ਦਿਨ 107ਵੇਂ ਸਾਲ 'ਚ ਇਹ ਮੰਗ ਕਰਦੇ ਹਾਂ ਕਿ ਆ ਜਿਹੜੀ ਫੈਡਰਲ ਗੌਰਮੈਂਟ ਤੋਂ ਜਿਹੜੀ ਮਿਊਨਿਸਪੈਲਿਟੀ ਆ ਵੈਨਕੂਵਰ ਦੀ ਉਹਨਾਂ ਨੂੰ ਇਹ ਕਹਿੰਦੇ ਕਿ ਵਾਟਰਫਰੰਟ ਸਟਰੀਟ ਦਾ ਨਾਂ ਜਿਹੜਾ ਬਦਲ ਕੇ ਤੇ ਨਾਲ ਹੀ ਆ ਜਿਹੜੀ ਪੋਰਟ ਹੈ ਇਹਦਾ ਨਾਂ ਕਾਮਾਗਾਟਾ ਮਾਰੂ ਵਾਟਰਫਰੰਟ ਸਟਰੀਟ ਤੇ ਇਹਨਾਂ ਦੇ ਨਾਂ 'ਤੇ ਰੱਖਿਆ ਜਾਵੇ। ਅਸੀਂ ਐਸ ਫਰਾਈਡੇ ਜੁਮੇ ਨੂੰ 21 ਤਰੀਕ ਨੂੰ ਜਿਹੜਾ ਸੀ ਪ੍ਰਾਈਮ ਮਿਨਿਸਟਰ ਕੈਨੇਡਾ ਦੇ ਰਾਈਟ ਆਨਰੇਬਲ ਜਸਟਿਨ ਟਰੂਡੋ ਜਿਹੜੇ ਸੀਗੇ ਉਹਨਾਂ ਨੇ ਮੋਹਨ ਸਿੰਘ ਮੈਮੋਰੀਅਲ ਫਾਊਂਡੇਸ਼ਨ ਜਿਨ੍ਹਾਂ ਦੇ ਪ੍ਰੈਜ਼ੀਡੈਂਟ ਮਿਸਟਰ ਸਾਹਿਬ ਥਿੰਡ ਹੋਰ ਆਰਗੇਨਾਈਜ਼ਰਸ ਅਤੇ ਜਿਹੜੀਆਂ ਡਿਸੈਂਡੈਂਟਸ ਫੈਮਲੀਜ਼ ਹੈਗੀਆਂ ਕਾਮਾਗਾਟਾ ਮਾਰੂ ਦੀਆਂ ਉਹਨਾਂ ਦੇ ਨਾਲ ਜਿਹੜਾ ਸੀਗਾ ਉਹ ਵਰਚੁਅਲ ਮੀਟਿੰਗ ਜਿਹੜੀ ਸੀ ਉਹ ਕੀਤੀ ਜਿਹਦੇ ਵਿੱਚ ਰੈਕੋਗਨਾਈਜ਼ ਕਰਨ ਲਈ ਜਿਹੜੀ ਸੀ 107th ਐਨੀਵਰਸਰੀ ਕਾਮਾਗਾਟਾ ਮਾਰੂ ਦੀ ਔਰ ਜਿਹੜੀ 5ਵੀਂ ਐਨੀਵਰਸਰੀ ਹੈਗੀ ਆ ਉਹ ਸੀਗੀ ਜਿਹੜੀ ਅਫੀਸ਼ੀਅਲ ਮਾਫੀ ਜਿਹੜੀ ਆ ਉਹ ਪਾਰਲੀਮੈਂਟ ਦੇ ਵਿੱਚ ਮੰਗੀ ਗਈ ਆ। ਹਾਂਜੀ, ਬਹੁਤ ਮੈਂ ਵਧਾਈ ਦੇਣੀ ਚਾਹੂੰਗੀ ਮੋਹਨ ਸਿੰਘ ਮੈਮੋਰੀਅਲ ਫਾਊਂਡੇਸ਼ਨ ਨੂੰ ਕਿ ਉਹ ਇੰਨਾ ਵਧੀਆ ਉਪਰਾਲਾ ਰੱਖਦੇ ਹੈ ਸਾਡੀ ਹਿਸਟਰੀ ਨੂੰ ਹਮੇਸ਼ਾ ਯਾਦ ਰੱਖਣ ਦਾ। ਅਸੀਂ ਜਾਣਦੇ ਹਾਂ ਕਿ ਅੱਜ ਕਾਮਾਗਾਟਾ ਮਾਰੂ ਦੀ 107ਵੀਂ ਐਨੀਵਰਸਰੀ ਹੈਗੀ ਹੈ। ਉਹਨਾਂ ਦੇ ਸਦਕੇ ਹੀ ਇਹਨਾਂ ਦੀ ਐਫਰਟਸ ਦੇ ਸਦਕੇ ਹੀ ਮੋਹਨ ਸਿੰਘ ਮੈਮੋਰੀਅਲ ਸਾਹਿਬ ਥਿੰਦ ਭਾਜੀ ਦੀ ਐਫਰਟਸ ਕਰਕੇ ਹੋਰ ਸਾਡੀ ਕਮਿਊਨਿਟੀ ਜਿਹੜੇ ਪਾਰਟਨਰਸ ਹੈ ਉਹਨਾਂ ਦੀ ਐਫਰਟਸ ਕਰਕੇ ਹੀ ਜਿਹੜੀ ਕੈਨੇਡੀਅਨ ਸਰਕਾਰ ਨੇ ਮਾਫੀ ਮੰਗੀ ਸੀ 2014 ਵਿੱਚ ਪ੍ਰੋਵਿੰਸ਼ੀਅਲ ਸਰਕਾਰ ਨੇ ਮਾਫੀ ਮੰਗੀ ਸੀ ਇਸ ਘਟਨਾ ਦੀ ਤੇ ਹੁਣੇ ਰੀਸੈਂਟਲੀ ਜਿਹੜੀ ਵੈਨਕੂਵਰ ਜਿਹੜੀ ਸਿਟੀ ਕੌਂਸਲ ਹੈ ਉਹਨੇ ਵੀ ਇਹਦੇ ਲਈ ਅਪੋਲੋਜੀ ਮੰਗੀ ਹੈਗੀ ਹੈ ਤੇ ਇਸ ਦਿਨ ਨੂੰ ਪ੍ਰੋਕਲੇਮ ਕੀਤਾ ਹੈਗਾ ਕਾਮਾਗਾਟਾ ਮਾਰੂ ਡੇ ਵਜੋਂ। ਇਟਸ ਵੈਰੀ ਇੰਪੋਰਟੈਂਟ ਕਿ ਅਸੀਂ ਜਿਹੜੀ ਸਾਡੇ ਨਾਲ ਹਿਸਟਰੀ ਵਿੱਚ ਜਿਹੜੇ ਬਲੈਕ ਮਾਰਕਸ ਹੈ ਉਹਨਾਂ ਨੂੰ ਯਾਦ ਰੱਖਣਾ, ਸਾਡੇ ਪਾਇਨੀਅਰਸ ਦੀ ਜਿਹੜੀ ਸੈਕਰੀਫਾਈਸਿਸ ਹੈ ਉਹਨਾਂ ਨੂੰ ਯਾਦ ਰੱਖਣਾ, ਪਰ ਨਾਲ ਜੋ ਅੱਜ ਹੋ ਰਿਹਾ ਜਿਹੜਾ ਰੇਸਿਜ਼ਮ, ਨੰਗਾ ਚਿੱਟਾ ਰੇਸਿਜ਼ਮ, ਬਲੇਟੈਂਟ ਰੇਸਿਜ਼ਮ ਜਿਹੜਾ ਸਪੈਸ਼ਲੀ ਅਸੀਂ ਐਂਟੀ ਏਸ਼ੀਅਨ ਰੇਸਿਜ਼ਮ ਦੇਖ ਰਹੇ ਹਾਂ ਕੋਵਿਡ ਦੇ ਸੰਦਰਭ ਦੇ ਵਿੱਚ, ਵੀ ਹੈਵ ਟੂ ਫਾਈਟ ਅਗੇਂਸਟ ਦੈਟ ਟੂ। ਰੇਸਿਜ਼ਮ ਅਜੇ ਵੀ ਸਾਡੇ ਸਿਸਟਮ ਵਿੱਚ, ਕੈਨੇਡਾ ਦੇ ਸਿਸਟਮ 'ਚ, ਬ੍ਰਿਟਿਸ਼ ਕੋਲੰਬੀਆ ਦੇ ਸਿਸਟਮ 'ਚ ਬਹੁਤ ਜ਼ਿਆਦਾ ਇੰਪਾਈਬਡ ਹੈਗਾ। ਬਹੁਤ ਜ਼ਿਆਦਾ ਲੋੜ ਹੈਗੀ ਹੈ ਸਾਨੂੰ
ਸਾਰਿਆਂ ਨੂੰ ਉਹਦੇ ਬਾਰੇ ਸਤਰਕ ਹੋਣ ਦੀ, ਉਹਦੇ ਲਈ ਆਵਾਜ਼ ਬੁਲੰਦ ਕਰਨ ਲਈ। ਰਿਮੈਂਬਰਿੰਗ ਆਵਰ ਪਾਸਟ ਹਿਸਟਰੀ ਇਜ਼ ਇੰਪੋਰਟੈਂਟ, ਪਰ ਵਾਟ ਇਜ਼ ਹੈਪਨਿੰਗ ਇਨ ਦ ਕਰੰਟ ਟਾਈਮਸ ਇਜ਼ ਇਕੁਅਲੀ ਇੰਪੋਰਟੈਂਟ। ਹਾਂਜੀ, ਅੱਜ ਅਸੀਂ ਜਿਹੜਾ ਵੈਨਕੂਵਰ ਦੇ ਵਿੱਚ ਇੱਥੇ ਜਿਹੜਾ ਸਮੁੰਦਰ ਦੇ ਕੰਢੇ ਦੇ ਉੱਤੇ ਜਿਹੜਾ ਕਾਮਾਗਾਟਾ ਮਾਰੂ ਦੀ 107ਵੀਂ ਜਿਹੜੀ ਸਾਲਗਿਰਾਹ ਉਹਦੇ ਲਈ ਇਕੱਠੇ ਹੋਏ ਆ। ਕਾਮਾਗਾਟਾ ਮਾਰੂ ਬਾਰੇ ਬਹੁਤੇ ਲੋਕ ਜਾਣਦੇ ਆ ਕਿ ਕੋਈ 107 ਸਾਲ ਪਹਿਲਾਂ ਉਹ ਚੱਲ ਕੇ ਆਇਆ ਸੀ ਇੱਥੇ। ਉਹਦੇ ਵਿੱਚ ਕੋਈ 350 ਤੋਂ ਜ਼ਿਆਦਾ ਜਿਹੜੇ ਲੋਕ ਆਏ ਸੀ। ਇੱਕ ਬੜਾ ਅੱਛਾ ਸੁਪਨਾ ਲੈ ਕੇ, ਆਪਣਾ ਇੱਕ ਚੰਗੇ ਸੁਪਨੇ ਲੈ ਕੇ ਕਿ ਇਸ ਖੂਬਸੂਰਤ ਮੁਲਕ ਦੇ ਵਿੱਚ ਉਹ ਆਪਣੀ ਖੂਬਸੂਰਤ ਜਿਹੜੀ ਜ਼ਿੰਦਗੀ ਹੈ ਉਹ ਆਪਣੀ ਬਣਾਉਣਗੇ ਤੇ ਆਪਣੇ ਬੱਚੇ ਇੱਥੇ ਪਾਲਣਗੇ। ਪਰ ਹੋਇਆ ਕੀ ਕਿ ਜਦੋਂ ਇੱਥੇ ਜਹਾਜ਼ ਪਹੁੰਚਿਆ ਉਸ ਨੂੰ 2 ਮਹੀਨੇ ਇੱਥੇ ਉਹ ਕੰਢੇ ਤੇ ਲੱਗਿਆ ਰਿਹਾ। 2 ਮਹੀਨੇ ਤੋਂ ਬਾਅਦ ਜਿਹੜੀ ਕੈਨੇਡੀਅਨ ਸਰਕਾਰ ਨੇ, ਇੱਥੋਂ ਦੇ ਅਧਿਕਾਰੀਆਂ ਨੇ ਉਸ ਨੂੰ ਧੱਕੇ ਨਾਲ ਵਾਪਸ ਜਿਹੜਾ ਉਹ ਕੈਨੇਡਾ ਆਪਣਾ ਇੰਡੀਆ ਦੇ ਵਿੱਚ ਭੇਜ ਦਿੱਤਾ। ਉੱਥੋਂ ਇੰਡੀਆ ਦੇ ਵਿੱਚ ਉਸ ਵੇਲੇ ਜਿਹੜੀ ਬ੍ਰਿਟਿਸ਼ ਸਰਕਾਰ ਸੀਗੀ, ਇੱਥੇ ਵੀ ਬ੍ਰਿਟਿਸ਼ ਸਰਕਾਰ ਸੀ, ਉੱਥੇ ਵੀ ਜਿਹੜੀ ਬ੍ਰਿਟਿਸ਼ ਸਰਕਾਰ ਸੀਗੀ। ਔਰ ਉੱਥੇ ਜਦੋਂ ਪਹੁੰਚਿਆ ਜਹਾਜ਼ ਉਸ ਵੇਲੇ ਉਹਦੇ ਵਿੱਚੋਂ 19 ਦੇ ਕਰੀਬ ਜਿਹੜੇ ਵਿਅਕਤੀ ਹੈ ਉਹਨਾਂ ਦੀ ਜਿਹੜੀ ਹੈਗੀ ਆ ਉਹਨਾਂ ਦਾ ਉੱਥੇ ਉਹਨੂੰ ਮਾਰ ਦਿੱਤਾ ਗਿਆ ਸੀ। ਕਾਫੀ ਲੋਕਾਂ ਨੂੰ ਜੇਲ੍ਹਾਂ ਜਾਣਾ ਪਿਆ ਸੀ। ਹੁਣ ਅੱਜ ਸੋਚਣ ਦੀ ਗੱਲ ਇਹ ਵੀ ਇਹ ਸਾਰਾ ਕੁਝ ਕਿਉਂ ਹੋਇਆ, ਕੀ ਕਾਰਨ ਸੀ ਕਿ ਜਿਹਦੇ ਕਰਕੇ ਉਹਨੂੰ ਵਾਪਸ ਭੇਜਿਆ ਗਿਆ। ਉਹਦੇ ਵਿੱਚ ਕਾਰਨ ਸਿਰਫ ਇੱਕੋ ਹੀ ਹੈ। ਕਾਰਨ ਇਹ ਸੀ ਕਿ ਉਹਨਾਂ ਲੋਕਾਂ ਦੇ ਨਾਲ ਵਿਤਕਰਾ ਹੋਇਆ, ਉਹਨਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਹੋਈ ਹੈ, ਰੇਸਿਜ਼ਮ ਹੋਇਆ ਸੀ। ਉਹ ਚਾਹੇ ਅੱਜ ਜਿਹੜੀ BC ਦੀ ਸਰਕਾਰ ਵੱਲੋਂ ਤੇ ਕੈਨੇਡੀਅਨ ਸਰਕਾਰ ਵੱਲੋਂ ਮਾਫੀ ਮੰਗੀ ਜਾ ਚੁੱਕੀ ਹੈ, ਪਰ ਉਸ ਵੇਲੇ ਜਿਹੜਾ ਹੈਗਾ ਜਿਹੜਾ ਵਿਤਕਰਾ ਹੋਇਆ ਸੀ। ਇਹ ਚੰਗੀ ਗੱਲ ਹੈ ਕਿ ਇੱਥੋਂ ਦੀਆਂ ਸਰਕਾਰਾਂ ਨੇ ਉਹਨੂੰ ਰਿਕੋਗਨਾਈਜ਼ ਕਰਕੇ ਉਸ ਤੋਂ ਮਾਫੀ ਮੰਗੀ ਹੈ। ਮਾਫੀ ਮੰਗਣ ਦਾ ਭਾਵ ਇਹ ਹੈਗਾ ਕਿ ਫਿਊਚਰ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ। ਅਸੀਂ ਇੱਥੇ ਕ੍ਰੈਬ ਪਾਰਕ ਵਿੱਚ ਖੜੇ ਹੋਏ ਹਾਂ। ਇੱਥੇ 107 ਸਾਲ ਪਹਿਲਾਂ ਕਾਮਾਗਾਟਾ ਮਾਰੂ ਜਹਾਜ਼ ਇਸ ਸਮੁੰਦਰ ਵੈਨਕੂਵਰ ਦੇ ਕਿਨਾਰੇ ਆਇਆ ਸੀਗਾ। 2 ਮਹੀਨੇ ਆਲਮੋਸਟ ਲਗਾਤਾਰ 2 ਮਹੀਨੇ ਆਪਣੀ ਕਮਿਊਨਿਟੀ, ਸਾਊਥ ਏਸ਼ੀਅਨ ਕਮਿਊਨਿਟੀ, ਸਿੱਖ ਕਮਿਊਨਿਟੀ, ਮੁਸਲਮਾਨ ਜੋ ਹੈਗੇ ਸੀਗੇ, ਹਿੰਦੂ ਜੋ ਹੈਗੇ ਸੀਗੇ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਕਿ ਜੋ ਪੈਸੇਂਜਰ ਸਨ ਕਾਮਾਗਾਟਾ ਮਾਰੂ ਉੱਪਰ ਉਹਨਾਂ ਨੂੰ ਲੈਂਡ ਕਰ ਦਿੱਤਾ ਜਾਵੇ। ਪਰ ਬ੍ਰਿਟਾਨੀਆ ਦੀ ਸਰਕਾਰ ਤੇ ਕੈਨੇਡਾ ਦੀ ਸਰਕਾਰ ਨੇ ਉਹਨਾਂ ਦੀ ਗੱਲ ਨਹੀਂ ਮੰਨੀ, ਉਹਨਾਂ ਨੂੰ ਵਾਪਸ ਭੇਜ ਦਿੱਤਾ। ਹਿੰਦੁਸਤਾਨ ਦੇ ਵਿੱਚ ਜਦੋਂ ਵਾਪਸ ਪਹੁੰਚੇ 200 ਤੋਂ ਉੱਪਰ ਜੇਲ੍ਹ 'ਚ ਉਹਨਾਂ ਨੇ ਪਾ ਦਿੱਤੇ। 22 ਜਿਹੜੇ ਸ਼ਿਪ ਪੈਸੇਂਜਰ ਸੀਗੇ ਉਹਨਾਂ ਦੀ ਡੈਥ ਹੋ ਗਈ। ਅਸੀਂ ਤੇ ਗੈਦਰ ਤਾਂ ਕਰਦੇ ਹਾਂ ਕਿਉਂਕਿ ਜਿਹੜੀਆਂ ਗਲਤੀਆਂ, ਪੁਰਾਣੀਆਂ ਗਲਤੀਆਂ ਜਿਹੜੀਆਂ ਆਪਣੀ ਹਿਸਟਰੀ 'ਚ ਗਲਤੀਆਂ ਹੈਗੀਆਂ, ਉਹਨਾਂ ਨੂੰ ਰੈਕਗਨਾਈਜ਼ ਕਰਨਾ ਪੈਂਦਾ ਆ। ਉਹਨਾਂ ਨੂੰ ਰੈਕਗਨਾਈਜ਼ ਕਰਨਾ ਬਹੁਤ ਜ਼ਰੂਰੀ ਹੈਗਾ ਆ। ਇਫ ਯੂ ਡੋਂਟ ਰੈਕਗਨਾਈਜ਼ wrongs of the past, we're going to keep on repeating them. ਅੱਜ ਕੱਲ੍ਹ ਜੋ ਹੋ ਰਿਹਾ ਹੈ, ਜੋ ਹਿੰਦੁਸਤਾਨ ਦੇ ਵਿੱਚ ਹੋ ਰਿਹਾ ਹੈ, ਜੋ ਦੁਨੀਆ ਪਰ ਹੋ ਰਿਹਾ ਹੈ, ਜੋ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ, ਉਹ ਗਲਤ ਹੈਗੀ ਹੈ। and we have to rise up and talk about it and speak against it. Hi, I'm Mabel Elmore, the MLA for Vancouver Kensington. I'm very pleased to join here today and bring regards from Premier John Horgan to mark the 107th anniversary of the Kaamagata Maru. Really a dark stain on BC's history and a painful history. But now, thank you to the efforts of the organization to raise awareness and to build support from Prime Minister Trudeau, from Premier John Horgan, and really raising this issue and awareness around the world. We recognize the injustice of the Kaamagata Maru and continue to work to end injustice and end racism here in British Columbia. So a very important commemoration and more work to do to end racism here in BC. It's great to be here, and thanks to my colleague Councillor Swanson for coming and speaking before me. And it's, as you know, this is the first year that Vancouver has declared the Day of Remembrance for the Kaamagata Maru here in Vancouver. So forevermore, the 21st of May will be the Day of Remembrance for the Kaamagata Maru. And I was over talking to my dad a little bit about this. My dad, it's an interesting side story from me. My father is a white guy. He was born in Shimla, India, where his father was in the British Indian Army. And in 1914, my father's father, my grandfather, went to fight in Europe with the Rajputana Rifles. And the Rajputana Rifles were an Indian Corps, riflemen, cavalrymen. And my grandfather, a white guy, fought alongside them, and he considered them his brothers. And they fought to liberate Europe together. And I have his war photos and maps that I'm supposed to now digitize for my father, so he can have a nicer copy that isn't so sort of falling apart. But the irony strikes me that here sick men were expected to go and fight for the crown, to die in Europe, yet they weren't welcome here in the Dominion of Canada.
And I think it's important that we together acknowledge this and really bring that history more to life for all Canadians to understand. Like many of you, I'm an immigrant in this country, but I believe in Canada. This is my heart and soul here in Canada, and I want this to be a better place and it's welcoming for all Canadians.